ਫਰੋਤੀ ਮੰਗੀ ਜਾਂਦੀ ਹੈ, ਮਤਲਬ ਕਿਵੇਂ ਸਾਰਾ ਮਾਮਲਾ ਭਖਿਆ? ਇਹ ਹੌਬੀ ਧਾਲੀ ਵੱਲੋਂ ਇਹਨਾਂ ਨੇ ਬਲੈਕਮੇਲ ਕੀਤਾ ਸੀ ਸਾਰੇ ਗਰੋਹ ਨੇ, ਇਹ ਮਤਲਬ ਇਹ ਗੈਂਗ ਆ। ਪਹਿਲਾਂ ਤੁਹਾਨੂੰ ਕਿਹਾ ਗਿਆ ਕਿ ਮੈਂ ਉਹਨਾਂ ਦੀ ਡੋਟਰ ਹਾਂ ਅਤੇ ਹਾਂ ਹਾਂ ਇਹ ਮੈਨੂੰ ਜਦੋਂ ਉਹਨਾਂ ਨੇ ਦਿਖਾਇਆ ਅਤੇ ਸੂਈ ਸ਼ੱਕ ਦੇ ਘੇਰੇ 'ਚ ਆ ਗਈ ਵੀ ਇਹ ਬਹੁਤ ਵੱਡਾ ਗੈਂਗ ਆ, ਬਹੁਤ ਵੱਡਾ ਮਤਲਬ ਇੱਕ ਇਕੱਲੀ ਲੜਕੀ ਨਹੀਂ ਹੈਗੀ, ਇਹ ਘੱਟੋ ਘੱਟ 7-8 ਬੰਦੇ ਨੇ, ਵਿੱਚ ਗੈਂਗਸਟਰ ਵੀ ਇਨਵੋਲਵ ਹੈਗੇ ਆ। ਪਰ ਉਹ ਕਹਿੰਦੀ ਕਿ ਮੈਂ ਹੋਟਲ ਦੇ ਬਿੱਲ ਭਰਦੇ ਆ, ਪਰ ਹੋਟਲ 'ਚ ਆਪਾਂ ਕੀ ਕਰਨ ਜਾਂਦੇ ਸੀ? ਸਰ ਮੈਂ ਤਾਂ ਕੋਈ ਕਿਸੇ ਹੋਟਲ 'ਚ ਨਹੀਂ ਗਿਆ, ਨਾ ਉਹ ਤੋਂ ਕੋਈ ਬਿੱਲ ਪੇਸ਼ ਹੋਇਆ, ਉਹ ਤਾਂ ਇਹ ਵੀ ਕਹਿੰਦੀ ਸੀ ਮੈਨੂੰ ਵਿਆਹ ਦਾ ਲਾਰਾ ਲਾਇਆ, ਕੋਈ ਵਿਆਹ ਦੀ ਰਿਕਾਰਡਿੰਗ ਸੁਣਾ ਦੇ। ਫਿਰ ਮੈਨੂੰ ਕਹਿੰਦੇ 20 ਲੱਖ ਰੁਪਈਆ ਅੱਜ ਖੜੇ ਪੈਰ ਮੈਨੂੰ ਜੇ ਤੂੰ ਦੇ ਦੇਂਗਾ ਤਾਂ ਠੀਕ ਆ, ਨਹੀਂ ਤੈਨੂੰ ਅੱਜ ਆਹ 2 ਦਿਨਾਂ ਦੇ ਵਿੱਚ ਤੈਨੂੰ ਮਾਰਾਂਗੇ, ਜਿੱਥੇ ਤੱਕ ਮਰਜ਼ੀ ਭੱਜ ਲਈ, ਵੀ ਤੇਰੀਆਂ ਇਕੱਲੀਆਂ ਇਕੱਲੀਆਂ ਗੱਡੀ ਨੇ ਸਾਡੇ ਕੋਲ ਨੰਬਰ ਹੈਗੇ ਆ ਅਤੇ ਮੈਨੂੰ ਅਨਨੋਨ ਬੰਦੇ ਮੈਨੂੰ ਫੋਲੋ ਵੀ ਕਰਦੇ ਰਹੇ ਆ। ਤੁਸੀਂ ਲੱਕੀ ਅਤੇ ਗੁਰਲਾਲ ਤੋਂ ਸਲਾਹ ਲੈ ਲਓ ਨਾ ਏ ਜੀ ਤੋਂ, ਵੀ ਹੁਣ ਆਪਾਂ ਕੀ ਕਰੀਏ, ਸਾਰਾ ਦੱਸ ਦਿਓ ਉਹਨਾਂ ਨੂੰ ਸਟੋਰੀ, ਹੋਰ ਕੀ ਕਿਆ ਕਰ ਸਕਦੇ, ਕੁਛ ਤਾਂ ਮਿਲੂਗਾ ਜੀ। ਨਾ ਮੈਂ ਪਹਿਲਾਂ ਦਾ ਵਿਆਹ, ਨਾ ਮੈਂ ਅੱਜ ਦਾ ਬਣਾ, ਇਹਨਾਂ ਨੂੰ ਮੈਂ ਸਜ਼ਾ ਕਰਾਉਣੀ ਆ, ਠੋਕ ਕੇ ਕਹਿਣਾ, ਡੈਫਰਮੇਸ਼ਨ ਦਾ ਕੇਸ ਵੱਖਰਾ ਇਹਨਾਂ 'ਤੇ ਪਾਤਾ, ਮੈਂ ਜਿੱਥੇ ਮਰਜ਼ੀ ਭੱਜ ਲੈਣ, ਠੋਕ ਕੇ ਖੜਾ ਮੈਂ। ਕੋਈ ਆ ਤਾਂ DSP ਬੁਲਾ ਰਹੀ ਸੀ ਮੈਨੂੰ, ਕਹਿੰਦੀ ਵੀ ਪ੍ਰੂਫ ਦਿਖਾ ਕੇ ਜਾ, ਹੁਣ ਮੈਂ ਉਹਨਾਂ ਨੂੰ ਪ੍ਰੂਫ ਦਿਖਾ ਕੇ ਕੀ ਕਰਨਾ, ਮੈਂ ਵੀ ਥਾਣੇ 'ਚ ਤੁਰੀ ਫਿਰਨਾ, ਸਮਝੌਤਾ ਹੋ ਧਰਿਆ। ਹੁਣ ਜੇ ਮੈਂ ਲੱਕੀ ਸੰਧੂ ਪਹਿਲਾਂ ਕਹਿੰਦਾ ਸੀ ਇੰਟਰਵਿਊ ਦੇ ਵਿੱਚ ਮੈਂ ਡੰਡੌਤ ਕਰਦਾ, ਮੈਂ ਮਾਫੀ ਮੰਗੂ, ਮੈਂ ਇਹ ਕਰੂੰ, ਮੈਨੂੰ ਉਹਦੇ ਮੁੰਡੇ ਦੀ ਸਹੁੰ ਲੱਗੇ, ਕਿੱਥੇ ਗਈਆਂ ਗੱਲਾਂ ਉਹ? ਉਹ ਲੱਕੀ ਨੂੰ ਕਹਿੰਦਾ, ਕਹਿੰਦਾ ਕੋਈ ਲੈਂਡ ਕਰੂਜ਼ਰ ਗੱਡੀ ਆ ਅਤੇ ਗੱਡੀਆਂ ਤਾਂ ਕੋਈ ਵੱਡੀਆਂ ਵੱਡੀਆਂ ਨੇ, ਵਧੀਆ ਇਹਦੇ ਲਿੰਕ ਨੇ, ਵੀ ਆਪਾਂ ਇਹਨੂੰ ਬੰਦੇ ਨੂੰ ਬਲੈਕਮੇਲ ਕਰਨਾ, ਇਹ ਤੋਂ ਪੈਸੇ ਲੈਣੇ, ਆਪਾਂ 2 ਕਰੋੜ ਰੁਪਏ ਲੈਣੇ। ਚੋਰ ਇਹਨਾਂ ਨੇ ਪ੍ਰਧਾਨ ਲਾਇਆ, ਮੈਂ ਕਾਂਗਰਸ ਦੇ ਪ੍ਰਧਾਨ ਨੂੰ ਪੁੱਛਣਾ ਚਾਹੁੰਦਾ ਰਾਜੇ ਵੜਿੰਗ ਜੀ ਨੂੰ, ਵੜਿੰਗ ਸਾਹਿਬ ਇਹੋ ਜਿਹੇ ਚੋਰਾਂ ਨੂੰ ਨੱਥ ਤੁਸੀਂ ਪਾਓ। ਇਹ ਕੋਈ ਪਰਸਨਲ ਰੰਜਿਸ਼ ਤਾਂ ਨਹੀਂ ਹੈਗੀ ਮਤਲਬ? ਮੇਰੀ ਇਹਨੂੰ ਮੇਰਾ ਇਹਨਾਂ ਨੇ ਕੀ ਹੈ, ਮੇਰੇ ਨਾਲ ਲੈਵਲ ਹੀ ਨਹੀਂ, ਇਹ ਲੰਡੂ ਬੰਦ ਤੋਂ ਮੈਂ ਕਰਾਉਣਾ ਕੀ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਅਤੇ ਮੈਂ ਹਾਂ ਸੁਜਲ ਤਵਨ। ਬੀਤੇ ਦਿਨ ਹੀ ਜਸਨੀਤ ਕੌਰ ਇਨਫਲੂਐਂਸਰ ਇੰਸਟਾਗ੍ਰਾਮ ਇਨਫਲੂਐਂਸਰ ਦੱਸੀ ਜਾ ਰਹੀ ਹੈ ਅਤੇ ਜਿਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਮੋਡਲਟਾਊਨ ਪੁਲਿਸ ਸਟੇਸ਼ਨ ਵੱਲੋਂ, ਅਤੇ ਗੱਲਬਾਤ ਵੀ ਕਰਦੇ ਹਾਂ ਜਿਨ੍ਹਾਂ ਨੂੰ ਫਰੋਤੀ ਦਿੱਤੀ ਗਈ ਸੀ। ਕੁੱਲ 2 ਕਰੋੜ ਰੁਪਏ ਦੀ ਫਰੋਤੀ ਮੰਗੀ ਗਈ ਸੀਗੀ ਗੁਰਵੀਰ ਗਰਚਾ ਜੀ ਦੇ ਕੋਲੋਂ, ਸਾਡਾ ਨਾਮ ਮੌਜੂਦ ਨੇ ਅਤੇ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਸਾਰਾ ਮਾਮਲਾ ਹੈ ਕੀ ਸੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਤੇ ਪਹਿਲਾਂ ਤਾਂ ਮੈਂ ਲੁਧਿਆਣਾ ਟਾਈਮਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ। ਸਰ ਅਸਲ ਦੇ ਵਿੱਚ ਮਾਮਲਾ ਹੈ ਕੀ ਸੀ, ਸ਼ੁਰੂਆਤ ਕਿੱਥੋਂ ਹੁੰਦੀ ਹੈ ਅਤੇ ਫਰੋਤੀ ਮੰਗੀ ਜਾਂਦੀ ਹੈ, ਮਤਲਬ ਕਿਵੇਂ ਸਾਰਾ ਮਾਮਲਾ ਭਖਿਆ? ਸਰ ਪਤਾ ਕੀ ਹੈ, ਜੇ ਮੈਂ ਸਾਰਾ ਮਾਮਲਾ ਦੱਸਣ ਤੱਕ ਆ ਗਿਆ ਫਿਰ ਉਹ ਲੰਬੀ ਚਲੀ ਜਾਣੀ ਹੈ ਗੱਲ। ਮੈਂ ਪਹਿਲਾਂ ਪ੍ਰੋ ਚੈਨਲ 'ਤੇ, ਪ੍ਰੋ ਪੰਜਾਬੀ ਚੈਨਲ 'ਤੇ ਮੈਂ ਦੇ ਚੁੱਕਿਆ ਵਿਦ ਪ੍ਰੂਫ ਦੇ ਨਾਲ, ਐਵੀਡੈਂਸ ਦੇ ਨਾਲ। ਸਰ ਇਕੱਲੀ ਇਕੱਲੀ ਮੈਂ ਡਿਟੇਲ ਦੇ ਵਿੱਚ ਗੱਲ ਦੱਸੀ ਹੋਈ ਹੈ ਆਪਣੀ ਪੁਰਾਣੀ FIR ਬਾਰੇ ਜਿਹੜੀ ਮੈਂ ਮੋਹਾਲੀ ਦਰਜ ਕਰਵਾਈ ਸੀ, ਉਹ ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਮੈਂ ਕੀ ਕਿੱਦਾਂ ਕਿੱਦਾਂ ਸਾਰੀ ਗੱਲ, ਉਹ ਸਾਰੀ ਪਤਾ। ਤੁਸੀਂ ਹੁਣ ਵਾਲੇ ਮਸਲੇ ਬਾਰੇ ਪੁੱਛਣਾ ਜਾਂ ਪਹਿਲਾਂ ਵੀ? ਆਪਾਂ ਨੇ ਜਿਹੜਾ ਗੱਲਬਾਤ ਹੋਈ ਸੀਗੀ, ਆਹ ਕਿੱਥੋਂ ਸ਼ੁਰੂ ਹੁੰਦੀ ਤੁਹਾਡੀ, ਤੁਸੀਂ ਲਿੰਕ 'ਚ ਕਿਵੇਂ ਆਉਂਦੇ ਹੋ ਇਹਨਾਂ ਦੀ? ਮੈਂ ਸਰ ਤੁਹਾਨੂੰ ਦੱਸਦਾ, ਮੈਨੂੰ ਨਾ ਕਾਲ ਆਉਂਦੀ ਹੈ ਜੀ ਇਹ ਆਪਣੇ ਜਸਨੀਤ ਨਾਂ ਦੀ ਲੜਕੀ ਦੀ, ਅਤੇ ਕਾਲ ਆਉਂਦੀ ਹੈ, ਕਹਿੰਦੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਮੈਂ ਕਿਹਾ ਦੱਸੋ ਕਿਸ ਰਿਗਾਰਡਿੰਗ? ਅਤੇ ਕਹਿੰਦੀ ਮੈਂ ਤੁਹਾਨੂੰ ਮਿਲਣਾ ਵਾ। ਉਸ ਤੋਂ ਬਾਅਦ ਚਲੋ ਮੈਂ ਫੋਨ ਕੱਟਤਾ, ਮੈਨੂੰ ਥੋੜ੍ਹਾ ਡਾਊਟ ਜਿਹਾ ਹੋਇਆ, ਅਤੇ ਫਿਰ ਮੈਨੂੰ ਨਾ ਮੈਸੇਜ ਸ਼ੁਰੂ ਹੋਣੇ, ਮੈਸੇਜ ਆਉਣੇ ਸ਼ੁਰੂ ਹੋ ਗਏ। ਆਹ ਦੇਖੋ ਆਹ ਨੰਬਰ ਆ ਜੀ ਇਹਦਾ, ਆਪਣੇ 0013 ਵਾਲਾ, ਅਤੇ ਹੈਲੋ, ਫਿਰ ਕਹਿੰਦੀ ਆਈ ਐਮ ਜਸਨੀਤ। ਮੈਂ ਕਿਹਾ ਹੂਸ ਦੇ ਸਨ, ਅਤੇ ਮੈਸੇਜ ਆਉਣੇ ਸ਼ੁਰੂ ਹੋ ਗਏ, 6 ਜੁਲਾਈ ਦੀ ਗੱਲ ਆ, ਅਤੇ ਮੈਸੇਜ ਮੁਛ ਆਉਣੇ ਸ਼ੁਰੂ ਹੋ ਗਏ, ਅਤੇ ਉਸ ਤੋਂ ਬਾਅਦ ਮੈਨੂੰ ਡਾਊਟ ਜਿਹਾ ਲੱਗਿਆ। ਉਸ ਤੋਂ ਬਾਅਦ ਮੈਨੂੰ ਕਹਿਣ ਲੱਗ ਗਈ ਮੈਂ ਹੌਬੀ ਧਾਲੀਵਾਲ ਦੀ ਡਾਕਟਰ ਹਾਂ, ਅਡੋਪਟਡ ਡਾਕਟਰ ਹਾਂ, ਅਤੇ ਹੌਬੀ ਧਾਲੀਵਾਲ ਨੂੰ ਤੁਹਾਨੂੰ ਪਤਾ ਹੀ ਹੈ ਸਾਰਾ, ਮਤਲਬ ਸਾਰੇ ਜਾਣਦੇ ਹੀ ਹੈ ਨਾ, ਅਤੇ ਧਾਲੀਵਾਲ ਸਾਹਿਬ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਵੀ ਇੱਦਾਂ ਕਰਕੇ ਵੀ ਕੋਈ ਤੁਹਾਡੀ ਅਡੋਪਟਡ ਡਾਕਟਰ ਵੀ ਹੈਗੀ ਹੈ, ਅਤੇ ਉਹ ਮੈਨੂੰ ਹੱਸ ਕੇ ਕਹਿੰਦਾ ਯਾਰ ਵੀ ਇੱਕ ਨੰਬਰ ਦਾ ਹੀ ਮਤਲਬ ਬਲੈਕਮੇਲਰ ਲੜਕੀ ਆ, ਮਤਲਬ ਗਰੋਹ ਆ, ਅਤੇ ਚਲੋ ਉਹ ਕਹਿੰਦੇ ਵੀ ਆਪਾਂ ਮਿਲ ਕੇ ਗੱਲ ਕਰਦੇ ਹਾਂ ਹੈ ਨਾ, ਅਤੇ ਚਲੋ ਮੈਨੂੰ ਉਹਨਾਂ ਨੇ ਬੁਲਾ ਲਿਆ। ਚਲੋ ਮੈਂ ਗੱਲਬਾਤ ਕੀਤੀ, ਅਸੀਂ ਦਰਾਹੇ ਕੋਲ ਇੱਥੇ ਹੈਗੇ ਆਪਣੇ ਖੰਨੇ ਕੋਲ, ਮੈਗਡੀ ਆ ਉੱਥੋਂ, ਮੈਂ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਅਸੀਂ ਪਟਿਆਲੇ ਵੱਲ ਨੂੰ ਚੱਲ ਪਏ। ਉਹਨਾਂ ਨੇ ਉੱਥੇ ਨਾ ਮੈਨੂੰ ਇੱਕ ਐਫੀਡੋਟ ਦਿਖਾਇਆ ਮੈਨੂੰ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਜਿਹਦੇ ਵਿੱਚ ਇਹਨਾਂ ਨੇ ਬਲੈਕਮੇਲ ਕੀਤਾ ਹੋਇਆ ਆਪਣੇ ਐਫੀਡੋਟ, ਆਹ ਤੁਹਾਨੂੰ ਮੈਂ ਦਿਖਾਉਣਾ। ਇਹ ਹੌਬੀ ਧਾਲੀਵਾਲ ਨੂੰ ਇਹਨਾਂ ਨੇ ਬਲੈਕਮੇਲ ਕੀਤਾ ਸੀ ਸਾਰੇ ਗਰੋਹ ਨੇ, ਇਹ ਮਤਲਬ ਇਹ ਗੈਂਗ ਆ। ਪਹਿਲਾਂ ਤੁਹਾਨੂੰ ਕਿਹਾ ਗਿਆ ਕਿ ਮੈਂ ਉਹਨਾਂ ਦੀ ਡੋਟਰ ਹਾਂ ਅਤੇ ਹਾਂ ਹਾਂ ਇਹ ਮੈਨੂੰ ਜਦੋਂ ਉਹਨਾਂ ਨੇ ਦਿਖਾਇਆ ਅਤੇ ਸੂਈ ਸ਼ੱਕ ਦੇ ਘੇਰੇ 'ਚ ਆ ਗਈ, ਅਤੇ ਮੈਨੂੰ ਲੱਗਿਆ ਵੀ ਇਹ ਟਰੈਪ ਆ, ਵੀ ਵਾਕਈ ਟਰੈਪ ਆ। ਮੈਨੂੰ ਕਹਿੰਦਾ ਵੀ ਮੇਰਾ ਵੀ ਇਹਨਾਂ ਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਹਰਾਸ ਕੀਤਾ। ਇਹਦੇ ਵਿੱਚ ਆ ਦੇਖੋ ਲਿਖਿਆ ਹੋਇਆ ਵੀ 5 ਲੱਖ ਰੁਪਈਆ ਵੀ ਮੈਂ ਲੈ ਕੇ ਵੀ ਹੌਬੀ ਧਾਲੀਵਾਲ ਨਾਲ ਮਤਲਬ ਕਰਦੀ ਹਾਂ ਰਾਜੀਨਾਮਾ, ਆਹ ਤੁਸੀਂ ਮਾਰ ਸਕਦੇ ਹੋ ਇੱਥੇ 5 ਲੱਖ ਰੁਪਈਏ ਦੇ, ਦੇਖ ਲਓ ਹੌਬੀ ਧਾਲੀਵਾਲ ਦਾ, ਇਹਨੇ ਦਿੱਤਾ ਸੀ ਹੌਬੀ ਧਾਲੀਵਾਲ ਨੂੰ। ਅਤੇ ਚਲੋ ਜਦੋਂ ਮੈਨੂੰ ਆਹ ਦਿਖਾਇਆ, ਪਰ ਮੈਨੂੰ ਥੋੜ੍ਹਾ ਜਿਹਾ ਹੋ ਗਿਆ ਵੀ ਮੈਂ ਕਿਹਾ ਯਾਰ ਵੀ ਇਹ ਬੰਦੇ ਨਾਲ ਧੱਕਾ ਹੋਇਆ, ਵੀ ਮੈਨੂੰ ਸਟੈਂਡ ਦੇਣਾ ਚਾਹੀਦਾ ਹੈ ਨਾ। ਮੈਨੂੰ ਕਹਿੰਦਾ ਵੀ ਬ੍ਰਦਰ ਵੀ ਤੂੰ ਮੇਰਾ ਛੋਟਾ ਭਰਾ
कुछ गल्लां करके नहीं सामने आ सके। चलो मैं उन्होंने कहा भी नहीं, मैं फोर्स भी नहीं किया, मैं चलो जो हूँ इंसाफ मिलने वाली गल हुई है ठीक है, तो जे मैं तुम अज एक भी गल मैं कह रहा भी जे उन्हों का छुटकारा होया ना मेरे करके छुटकारा होया, परमात्मा की मेहर हुई है भी ये उन्होंने फाहा गलों लह गया ठीक है। पर गल यह भी ये बहुत व्डा गैंग आ, बहुत व्डा मतलब एक कली लड़की नहीं हैगी, एक घट्टो घट्ट सत्त अठ बंदे ने बिच गैंगस्टर भी इनवॉल्व है। मैं ये अपने जी लॉरेंस गैंग के बंदे आ, एक यादविंदर चांदी नाम आ। अच्छा। हाँ जी यादविंदर चांदी हो गया, पर मैनू इन्होंने जान के भुलेखा पाने वास्ते दूजे गैंग का नाम लिया भी कौशल चौधरी बोल रहे हैं। मैंने धमकी आई ये एफ आई आर जी दर्ज हुई सी, एफ आई आर नंबर 268/17/9/2022 दर्ज कराई सी मैं, तो उदो बाद मैंने 16 नवंबर तो मैं धमकी होनी शुरू होनी हो गई सी 2022। तो जो धमकी आई हैं मैंने कहते भी मैं कौशल चौधरी बोलदा भी तेरी फैमिली का इनकाउंटर करना। अच्छा। तो मैं चलो मैं ऐ लग्या मैं यार पता नहीं कौन आ कमें है ना, चलो मैं धमकी होनी शुरू हो गई। मैं सी पी साहब के मैं जाके मतलब मैं पेश हो गया, मैं दरखास्त देती जी। मैं 19 मैं पहला देखी गया भी चलो देखने की है ना एक्टिविटी, मैं 19 जनवरी पहला दरखास्त दी 2023 दी। मैं पहला भी सी पर मैं थोड़ा जहा गोलिया नहीं, वो दफ्तर दाखिल हो गई सी 19/1 मैं दोबारा देती सी। तो उस बाद इनकुआरी मार्क हो गई एस पी अपने है ADCP 3 तो उन्होंने सारी मतलब सारी करके इनकुआरी करके प्रॉपर यह जिहड़ा परचा एफ आई आर नंबर 53 हुण दर्ज किया इन्होंने, दूजी एफ आई आर हो गई इन्हें। तो यह मैं तुम्हें दसना चाहना जी सारे दर्शकों को, ये एक लक्की संधु एक यादविंदर चांदी जिहड़ा कि जिहड़ा लक्की संधु आ यादविंदर चांदी का दोस्त आ, तो कुड़ी का भी दोस्त है लड़की का जी अपने जसनीत कौर का। तो एक मुंडा सुखा वा जिम वाला वह भी बच्चे इनवॉल्व आ, मैं पुलिस को यह भी कहना भी वह भी चंगी तरह वेरीफाई करके भी उन्होंने भी बच्चे नामजद किया जाए ठीक है जी। ये चारा ने मेरे खिलाफ चा एक मुंडा जो रतनवीर सीगा वह भी बच्चे हैगा जिहड़ा आपदे आप दसदा सीगा भी मैं अजय मिड्डू खेड़ा का तो विक्की मिड्डू खेड़े का रिश्तेदार हाँ, वो मेरे को वीडियो भी पई है मेरे फोन च, मैं दिखाई भी सी पहला। तो ये ना जी सारा यह गैंग आ, चलो मैं वह बंद का मैं चलो नाम नहीं मैं बार बार नहीं लेना चाहता मिड्डू खेड़ा साहब का, चलो उन्होंने भी घर तुम्हें पता भी वह डैथ हो गई सी, चलो वह भी भराई सी किसी का है ना, पर मैं किसी का बार बार मैं ना नहीं लेना चाहता। तो पर गल भी ये बंद ने मैं बहुत ज़्यादा तंग परेशान किया, मैं बार बार थ्रैट दी, मैं कहते 2 करोड़ रुपये का तो लेना ठीक है जी, कहता लेना 2 करोड़ 2 करोड़ रुपये का तो लेना भी तू जो परचा दर्ज कराया, मतलब इदा दल मैं बहुत कही। फिर बाद मैं 3 मार्च में कॉल आई आ हूँ, फिर 17 मार्च में आई, फिर मैं कहते 20 लाख रुपये अज खड़े पैर मैं जे तू देगा तो ठीक है, नहीं तेन अज आ 2 दिनों के तेन मारा जिथे तक मर्जी भज ली भी तेरिया कलिया कलिया गड्डी ने साढ़े को नंबर है, तो मैंने अननोन बंदे मैं फॉलो भी करते रहे। वह तो जी असी साढ़े को वैपन होंगे, चलो नहीं परमात्मा की मेहर आ ठीक है है ना, वैपन वूपन कोल रखी का नाल असी 3-4 मुंडे होंने गड्डी है ना। तो मैं एक ऑलरेडी मैं सी पी साहब मैं कहा सी, मैं कहा जी जो बनती कार्रवाई सही भी मतलब तुम वह करते हो है ना, भी ये सच्ची गैंगस्टर इनवॉल्व है पर देख लो पानी का पानी दुध तो सामने हो गया जी इन्हों के। हुण जे मैं लक्की संधु पहला कहता सी इंटरव्यू दे विच मैं डंडौत करता मैं माफ़ी मंगू मैं ये करूँ मैं मैं वो मुंडे की सहु लगे कितने गई गल एडा झूठा बंदा मैनू मलंग दसदा सीगा, हुण दसो मलंग कौन ठीक है। इनकुआरी हुई है परचा तां दर्ज होया ठीक है जी, एक कला कला इन्ना का घटिया बंदा जी ये, इहनू इह पुछो भी किन्ने किले इहदे कोल जमीन आ, मैं तुहानू इहदा कला कला तो मैं बायोडाटा कढ़ा के लैके आया ते तुसीं मेरी जमीन की कढ़वा लिओ भी मेरे को किन्नी जमीन जायदाद जां मेरे को किन्ने पंप ने जां की गलबात आ। मैं एक पंप लाया एक मेरा हुण लग रहा वा ठीक है, तो रियल स्टेट का काम करते हैं कलोनिया कटते हैं, यह मैनू मलंग दसदा सी पर मैं यहाँ सोचा भी मैं कोई फट छड़ रहा जो हैगा उही दस रहा, यह तो बहुत बहुत कुछ छड़ता मतलब फड़ फूड है ना। आ देखो जी यदि मैं अपने यदि भी फर्द कढ़ाई सी 90 लाख रुपये जरा ढाबा इतने अपने 90 लाख रुपये का लोन खड़ा वा। अच्छा। तो गड्डिया ले फिर अपने अपने फॉरचूनर ठीक है जी, नंबर भी तो जल ही लग्या है फॉरचूनर से, पता नहीं मैनू लग्या मैं चैक किया पर मैं वह पुलिस का काम चलो वेरीफाई करना। तो दूजी गल ये जरा ढाबा इन्हें खोलिया हुआ इतने गैर कानूनी काम होंगे है जी, ये सारा लुधियाना जाने का चट्टा उत्थे विकता ठीक है, नाबालिका ना कुड़िया ना उत्थे गलत काम होंगे, ये सारा लुधियाना जाने का। अच्छा STF का इंस्पैक्टर मैं शरेआम कहना जे कल कोई मैनू उन्नी की गल होंगी STF का इंस्पैक्टर जिम्मेवार होगा, हरबंस सिंह का नाम लै रहा शरेआम आदर रिकॉर्ड लै रहा, हरबंस इंस्पैक्टर यदा पूरी एन यदी पूरी पैरवाई कर रहा अज भी कर रहा,
ਪਹਿਲਾਂ ਵੀ ਇਹਨੇ ਮੋਹਾਲੀ ਵਾਲੇ ਕੇਸ ਦੇ ਵਿੱਚ ਕੀਤੀ ਆ ਅਤੇ ਅੱਜ ਵੀ ਕਰ ਰਿਹਾ। ਮੈਂ ਸੀ ਪੀ ਸਾਹਿਬ ਨੂੰ ਕਹਿੰਦਾ ਜੀ, ਮੈਂ ਕਿਹਾ ਉਹਨੂੰ ਨੱਥ ਪਾਓ ਜੀ, ਹਰਬੰਸ ਸਿੰਘ ਨੂੰ, ਇੰਸਪੈਕਟਰ ਨੂੰ, ਵੀ ਉਹ ਇਹਦੇ ਪੂਰੇ ਟੱਚ 'ਚ ਆ, ਇਹਦੇ ਕਾਲਾਂ ਡਿਟੇਲਾਂ ਕਢਾਓ, ਡਿਟੇਲ ਸਾਰੀ ਵਟਸਐਪ ਦੀ ਚੈਟ ਕਢਾਓ, ਸਾਰਾ ਜਿੰਨਾ ਉਹਦਾ ਸਾਰੀ ਪੈਰਵਾਈ ਕਰਦਾ ਹਰਬੰਸ ਇੰਸਪੈਕਟਰ ਕਰ ਰਿਹਾ ਜੀ। ਪਰ ਜਿੱਥੇ ਤੱਕ ਗੱਲ ਕੀਤੀ ਜਾਂਦੀ ਸੀ ਕੁੜੀ ਵੱਲੋਂ, ਇਹ ਰਲ ਕੇ ਗਲਤ ਕੰਮ ਵੀ ਕਰਦਾ, ਸਮਾਨ ਵੀ ਵੇਚਦਾ, ਇਹ ਸਾਰਾ ਲੁਧਿਆਣਾ ਜਾਣਦਾ, ਚਿੱਟਾ ਇਹ ਵੇਚਦਾ, ਅਸਲਾ ਇਹ ਸਪਲਾਈ ਕਰਦਾ, ਠੀਕ ਆ ਜੀ। ਇਹ ਤਾਂ ਇਹਨੂੰ ਇਹ ਪੁੱਛੋ ਤਾਂ ਸੀ ਵੀ ਤੇਰੇ ਕੋਲ ਕਿੰਨੀ ਜ਼ਮੀਨ ਜਾਇਦਾਦ ਆ, ਵੀ ਤੂੰ ਗੱਡੀਆਂ ਲੈ ਕੇ ਤਾਂ ਏਡੀਆਂ ਏਡੀਆਂ ਫਿਰਦਾ, ਵੀ ਤੇਰੇ ਕੋਲ ਹੈ ਕੀ ਆ? ਚਲੋ ਮੇਰੇ ਕੋਲ ਤਾਂ, ਮੈਂ ਤਾਂ ਪੈਟਰੋਲ ਪੰਪ ਦਾ ਓਨਰ ਹਾਂ, ਠੀਕ ਆ, 80 ਕਿੱਲੇ ਜ਼ਮੀਨ ਆਉਂਦੀ ਆ, ਇਕੱਲਾ ਇਕੱਲਾ ਮੁੰਡਾ, ਮੈਂ ਪੀ ਆਰ ਹਾਂ ਕੈਨੇਡਾ ਦਾ, ਕੈਨੇਡਾ ਦਾ ਪੀ ਆਰ ਹਾਂ, ਮੈਂ ਮੇਰਾ ਉਹ ਵਾਇਲਟ ਕਾਰ ਦੇ ਵਿੱਚ ਪਿਆ, ਮੈਂ ਤੁਹਾਨੂੰ ਪੀ ਆਰ ਕਾਰਡ ਦਿਖਾ ਸਕਦਾ। ਪਰ ਇਹ ਗੱਲਾਂ ਜਿੱਥੇ ਨਾ ਕਿ ਜੇ ਉਹਨਾਂ ਨੂੰ ਪਤਾ ਲੱਗੀਆਂ ਕਿਤੇ ਤਾਂ ਤੁਹਾਨੂੰ ਹਰਾਸਮੈਂਟ ਕੀਤੀ ਜਾ ਰਹੀ ਸੀ। ਹਾਂਜੀ, ਉਹਨਾਂ ਨੂੰ ਪਤਾ ਸੀ, ਉਹ ਖੁਦ ਲੜਕੀ ਦੱਸ ਕੇ ਗਈ ਆ ਜੀ, ਹੁਣ ਥਾਣੇ ਤੁਸੀਂ ਪੁੱਛ ਲਿਓ, ਆਪ ਜਾ ਕੇ ਵਾਈਡ ਲੈ ਲਓ। ਉਹ ਲੱਕੀ ਨੂੰ ਕਹਿੰਦਾ, ਕਹਿੰਦਾ ਕੋਈ ਲੈਂਡ ਕਰੂਜ਼ਰ ਗੱਡੀ ਆ ਅਤੇ ਗੱਡੀਆਂ ਤਾਂ ਕੋਈ ਵੱਡੀਆਂ ਵੱਡੀਆਂ ਨੇ, ਵਧੀਆ ਇਹਦੇ ਲਿੰਕ ਨੇ, ਵੀ ਆਪਾਂ ਇਹਨੂੰ ਬੰਦੇ ਨੂੰ ਬਲੈਕਮੇਲ ਕਰਨਾ, ਇਹ ਤੋਂ ਪੈਸੇ ਲੈਣੇ, ਆਪਾਂ 2 ਕਰੋੜ ਰੁਪਈਆ ਲੈਣਾ। ਪਰ ਜਿੱਥੇ ਗੱਲ ਕੀਤੀ ਗਈ ਸੀਗੀ ਜਸਨੀਤ ਵੱਲੋਂ, ਕਿਹਾ ਗਿਆ ਸੀ ਕਿ ਇਹ ਹੋਟਲਾਂ ਦੀ, ਮਤਲਬ ਮੈਂ ਬਿੱਲ ਤੱਕ ਭਰਦੀ ਹਾਂ, ਮੇਰੇ ਨਾਲ ਹੋਟਲ ਜਾਂਦਾ, ਮੈਂ ਸ਼ੋਪਿੰਗ ਕਰਾਉਂਦੀ ਹਾਂ। ਜੇ ਮੇਰੀ ਗੱਲ ਸੁਣੋ, ਜੇ ਮੰਨ ਲੈਂਦੇ ਹਾਂ ਆਪਾਂ ਕਿਤੇ ਨਾ ਕਿਤੇ ਬਲੈਕਮੇਲ ਹੈਗੀ ਹੈ, ਅਤੇ ਜੇਕਰ ਜਸਨੀਤ ਕੋਲੋਂ ਇੱਦਾਂ ਦੀਆਂ ਫੋਟੋਆਂ ਹੈਗੀਆਂ ਤੁਹਾਡੀਆਂ, ਪਰ ਫਿਰ ਉਹ ਕਹਿੰਦੀ ਕਿ ਮੈਂ ਹੋਟਲ ਦੀ ਬਿੱਲ ਭਰਦੇ, ਪਰ ਹੋਟਲ 'ਚ ਆਪਾਂ ਕੀ ਕਰਨ ਜਾਂਦੇ ਸੀ? ਸਰ ਮੈਂ ਤਾਂ ਕੋਈ ਕਿਸੇ ਹੋਟਲ 'ਚ ਨਹੀਂ ਗਿਆ, ਨਾ ਉਹਦੇ ਕੋਲ ਬਿੱਲ ਪੇਸ਼ ਹੋਇਆ। ਉਹ ਤਾਂ ਇਹ ਵੀ ਕਹਿੰਦੀ ਸੀ ਮੈਨੂੰ ਵਿਆਹ ਦਾ ਲਾਰਾ ਲਾਇਆ, ਕੋਈ ਵਿਆਹ ਦੀ ਰਿਕਾਰਡਿੰਗ ਸੁਣਾ ਦੇ, ਕੋਈ ਵਿਆਹ ਦੀ ਰਿਕਾਰਡਿੰਗ ਹੋਵੇ, ਕਿਸ ਮੈਂ ਦੇਣਦਾਰ ਹੋ, ਮੈਂ ਪਰਚਾ ਵਾਪਸ ਆ ਦੂਜਾ ਵੀ ਲੈ ਲੂੰ, ਕੋਈ ਵਿਆਹ ਦੀ ਰਿਕਾਰਡਿੰਗ ਹੋਵੇ, ਕੋਈ ਬਿੱਲ ਹੋਵੇ ਹੋਟਲ ਦਾ, ਜਿਹੜੀ ਹੋਟਲ, ਜੇ ਮੈਂ ਕਿਤੇ ਹੋਟਲ 'ਚ ਗਿਆ ਹੁੰਦਾ, ਪੁਲਿਸ ਮੈਨੂੰ ਛੱਡ ਦਿੰਦੀ, ਮੇਰੇ 'ਤੇ ਪਰਚਾ ਦਿੰਦੀ। ਇਹਨਾਂ ਨੇ ਕਿੰਨੀਆਂ ਦਰਖਾਸਤਾਂ ਦੇ ਕੇ ਦੇਖ ਲਈਆਂ ਮੇਰੇ ਖਿਲਾਫ਼, 3 ਦਰਖਾਸਤਾਂ ਦੇ ਕੇ ਦੇਖ ਲਈਆਂ ਸ੍ਰੀ ਸ਼ੋਸ਼ਨ ਦੀਆਂ, ਸਾਰੀਆਂ ਦਫ਼ਤਰ ਦਾਖਲ ਹੋਈਆਂ ਨੇ, ਠੀਕ ਆ ਜੀ। ਜੇ ਮੈਂ ਗਿਆ ਹੁੰਦਾ, ਬਾਈ ਜੀ ਦੱਸੋ, 1 ਮਿੰਟ ਤੋਂ ਪਹਿਲਾਂ ਪੁਲਿਸ ਕੱਢ ਲੈਂਦੀ ਆ ਸਾਰਾ ਕੁਛ, ਬਿੱਲ ਕਿਤੇ ਨਿਕਲਦੇ ਨਹੀਂ ਹੈਗੇ, ਪੁਲਿਸ ਕਢਾ ਨਹੀਂ ਸਕਦੀ, ਸਾਰੀ ਇਨਕੁਆਇਰੀ ਹੋਈ ਆ। ਗਸਟਡ ਅਫਸਰ ਨੇ ਆਪਣੇ ਮੋਹਾਲੀ ਵਿਖੇ ਉਹਨਾਂ ਨੇ ਲੱਗ ਕੀਤੀ ਆ, ਇੱਥੇ ਆਪਣੇ ਇਹ ਪਰਚੇ ਦੀ ਤਫਤੀਸ਼ ਸ਼ੁਭਮ ਅਗਰਵਾਲ ਜੀ ਨੇ, ਇਸ ਆਪਣੇ SP ਸਾਹਿਬ ਨੇ, ਉਹਨਾਂ ਨੇ ਵੱਖਰਾ ਕਰਕੇ, ਮਤਲਬ ਇਹ ਪਰਚਾ ਤਾਂ ਦਰਜ ਹੋਇਆ। ਅੱਛਾ, ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹ ਜਿਹੜੇ ਮੈਂ ਤਾਂ ਪਰਚਾ ਮੈਂ ਤਾਂ ਦਰਜ ਕਰਾਇਆ, ਵੀ ਮੈਨੂੰ ਕੋਈ ਡਰ ਡੁਰ ਨਹੀਂ ਸੀਗਾ ਇਹਨਾਂ ਦਾ, ਵੀ ਇਹ ਸੋਚ ਲੈਣਗੇ ਵੀ ਕਿਤੇ ਡਰ ਜੂਗਾ, ਧਮਕੀਆਂ, ਮਤਲਬ ਜੇ ਅਸੀਂ ਦੇ ਦਾਂਗੇ ਡਰ ਜੂ, ਨਾ ਮੈਂ ਪਹਿਲਾਂ ਦਬਿਆ ਨਾ ਮੈਂ ਅੱਜ ਦਬਣਾ, ਇਹਨਾਂ ਨੂੰ ਮੈਂ ਸਜ਼ਾ ਕਰਾਉਣੀ ਆ, ਠੋਕ ਕੇ ਕਹਿਣਾ, ਡੈਫਰਮੇਸ਼ਨ ਦਾ ਕੇਸ ਵੱਖਰਾ ਇਹਨਾਂ 'ਤੇ ਪਾਤਾ ਮੈਂ, ਜਿੱਥੇ ਮਰਜ਼ੀ ਭੱਜ ਲੈਣਾ, ਠੋਕ ਕੇ ਖੜਾ ਮੈਂ ਇਹਨਾਂ ਨੂੰ। ਮੈਂ ਦੱਸੂਗਾ ਵੀ ਕਿਵੇਂ ਕਿਸੇ ਨੂੰ ਹਰਾਸ ਕੀ ਕਰੀਦਾ, ਕਿਵੇਂ ਕਿਸੇ ਨੂੰ ਬਲੈਕਮੇਲ ਕਰੀਦਾ, ਇਹਨੂੰ ਲੱਕੀ ਸੰਧੂ ਇਹਨੂੰ ਤੱਕ ਮੈਂ ਸਿਖਾਊਂ। ਇਹੋ ਜਿਹੇ ਚੋਰ ਇਹਨਾਂ ਨੇ ਪ੍ਰਧਾਨ ਲਾਇਆ, ਮੈਂ ਕਾਂਗਰਸ ਦੇ ਪ੍ਰਧਾਨ ਨੂੰ ਪੁੱਛਣਾ ਚਾਹੁੰਦਾ, ਰਾਜੇ ਵੜਿੰਗ ਜੀ ਨੂੰ, ਵੜਿੰਗ ਸਾਹਿਬ ਇਹੋ ਜਿਹੇ ਚੋਰਾਂ ਨੂੰ ਨੱਥ ਤੁਸੀਂ ਪਾਓ, ਇਹ ਜਿਹੜੇ ਤੁਸੀਂ ਚੋਰ ਬਿਠਾ ਰੱਖੇ ਆ, ਸਾਬਕਾ ਪ੍ਰਧਾਨ, ਹੁਣ ਤਾਂ ਚਲੋ ਪਹਿਲਾਂ ਪ੍ਰਧਾਨ ਸੀਗਾ, ਹੁਣ ਤਾਂ ਸਾਬਕਾ ਪ੍ਰਧਾਨ ਰਹਿ ਗਿਆ, ਚਲੋ ਆ ਪਰਚਾ ਦਰਜ ਹੋ ਗਿਆ, ਲੱਗ ਜੂ ਪਤਾ ਜਦੋਂ ਅਰੈਸਟ ਹੋਈ, ਸਾਰਾ ਕੁਝ ਕਦੋਂ ਕੀ ਨਿਕਲਦਾ ਸਾਰਾ ਕੁਝ ਪਤਾ ਲੱਗ ਜੂਗਾ। ਅਤੇ ਦੂਜੀ ਗੱਲ ਮੈਂ ਉਹਦੀ ਗੱਲ ਕਰਦਾ ਜਿਹਦਾ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ, ਮੈਂ ਪਿਛਲੀ ਇੰਟਰਵਿਊ 'ਚ ਸੁਣਾਈਆਂ ਨੇ, ਜਿਹਦੇ ਵਿੱਚ ਮੇਰੇ ਕੋਲ ਇਹ ਨਾਮ ਲੈ ਰਿਹਾ ਯਾਦਵਿੰਦਰ ਚਾਂਦੀ ਦਾ, ਕਦੇ ਇੰਸਪੈਕਟਰ ਦਾ ਨਾਂ ਲੈਂਦਾ ਪਤਾ ਨਹੀਂ, ਇਹ ਬਹੁਤ ਜਾਣੀ ਕਿ ਨਾਂ ਮੇਰੇ ਕੋਲ ਲਏ ਹੋਏ ਆ, ਮੇਰੇ ਕੋਲ ਇਕੱਲੀ ਇਕੱਲੀ ਦੀ ਵੋਇਸ ਰਿਕਾਰਡਿੰਗ ਹੈਗੀ ਆ, ਉਹ ਤਾਂ ਮੈਨੂੰ ਬਚਦੇ ਨੂੰ ਕਰਨੀ ਪਈ ਆ, ਪਰ ਮੈਂ ਇਹੋ ਜਿਹਾ ਕੰਮ ਤਾਂ ਕਦੇ ਕੀਤਾ ਨਹੀਂ ਹੈਗਾ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਨੂੰ ਪੁਲਿਸ ਨੇ ਕਿਹਾ ਵੀ ਆਪਦਾ ਬਚਾ ਲਈ ਆ ਕੰਮ ਕਰ ਲਾ। ਤੁਹਾਡੇ ਵੱਲੋਂ ਕੋਈ ਰਕਮ ਦਿੱਤੀ ਗਈ ਉਹਨਾਂ ਨੂੰ ਪੈਸੇ? ਹਾਂਜੀ, 1 ਲੱਖ ਰੁਪਈਆ ਨੂੰ ਮੈਂ ਦਿੱਤਾ ਸੀਗਾ, ਅਤੇ ਉਹ ਰਿਕਵਰ ਹੋ ਗਿਆ ਸੀਗਾ। ਉਹ ਮਤਲਬ ਇਹ ਮਤਲਬ ਕਹਿੰਦਾ ਸੀ ਮੈਂ ਤੇਰੀ ਦਰਖਾਸਤ, ਹੁਣ ਇਹਨਾਂ ਨੇ ਨਾ ਜੀ 1 ਮੇਰੇ ਖਿਲਾਫ਼ ਝੂਠੀ ਦਰਖਾਸਤ ਦਿੱਤੀ ਸੀ। ਅੱਛਾ ਜੀ, ਮਤਲਬ ਲੜਕੀ ਵੱਲੋਂ ਦਬਾਤੀ, ਜਿਹੜੀ ਕਿ ਦਫ਼ਤਰ ਦਾਖਲ ਹੋ ਗਈ ਸੀ, ਠੀਕ ਆ ਜੀ, ਉਹਦੀ ਪੜਤਾਲ ਕਰਕੇ ਦਫ਼ਤਰ ਦਾਖਲ ਕਰਤੀ, ਝੂਠੀ ਪਾਈ ਗਈ ਸੀ। ਉਹ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਬੰਦੇ ਬਲੈਕਮੇਲ ਕਰ ਰਹੇ, ਮੈਂ ਸਾਰਾ ਪੁਲਿਸ ਨੂੰ ਧਿਆਨ 'ਚ ਲਿਆਤਾ ਸੀ, ਮੋਹਾਲੀ ਪੁਲਿਸ ਨੂੰ, ਅਤੇ 1 ਲੱਖ ਰੁਪਈਆ ਉਹ ਪੁਲਿਸ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਇਹਨਾਂ ਨਾਲ ਪੈਸੇ ਦੀ ਗੱਲ ਕਰ ਘੱਟ ਤੋਂ ਘੱਟ, ਫਿਰ ਤਾਂਹੀਓ ਫਿਰ ਫੜੇ ਜਾਣੇ ਸੀ ਨਾ ਇਹ। 1 ਲੱਖ ਰੁਪਈਆ ਮੈਂ ਤੋਂ ਲੈ ਗਿਆ, 35 ਲੱਖ 'ਚ ਡੀਲ ਡਨ ਹੋ ਗਈ। ਕਦੇ ਮੈਨੂੰ ਇਹ ਹਯਾਤ ਹੋਟਲ ਸੱਦ ਲੈਂਦਾ ਸੀਗਾ, ਦੇਖੋ ਆਹ ਦੇਖੋ, ਮੈਨੂੰ ਕਹਿੰਦਾ ਆ ਜਾਓ ਹਯਾਤ ਆ ਜਾਓ, ਅਤੇ ਮੈਂ ਕਿਹਾ ਉੱਥੇ ਜਸਨੀਤ ਅਤੇ ਮੋਹਨਪਾਲ ਵੀ ਹੋਣਗੇ ਜਿਹੜਾ ਦੂਜਾ ਨਾਲ ਮੌਕੇ 'ਤੇ ਅਰੈਸਟ ਹੋਇਆ ਸੀਗਾ। ਆ ਮੈਨੂੰ ਕਹਿ ਰਿਹਾ ਯਾਰ ਤੁਸੀਂ ਮੋਹਾਲੀ ਆ ਜਾਓ, ਮੈਂ ਵੀ ਅਜੇ ਟਾਈਮ 'ਤੇ ਲੱਗ ਜਾਣਾ, ਮੈਂ ਮੋਹਾਲੀ ਸੱਦ ਰਿਹਾ ਸੀ, ਮੈਨੂੰ ਹਯਾਤ ਸੱਦ ਰਿਹਾ ਸੀ। ਕਹਿੰਦਾ ਇੱਥੇ ਹੀ ਆ ਜਾਓ, ਅਤੇ ਮੈਂ ਕਿਹਾ ਜਸਨੀਤ ਅਤੇ ਮੋਹਨਪਾਲ ਇੱਥੇ ਹੀ ਆਉਣਗੇ? ਕਹਿੰਦਾ ਹਾਂਜੀ, ਪਹਿਲਾਂ ਆਪਾਂ ਮਿਲ ਲਈਏ ਫਿਰ ਬੁਲਾਉਂਦੇ ਹਾਂ। ਜਿਹੜੀ ਇਹਨੇ ਮੈਨੂੰ ਠੋਕ ਕੇ ਬਲੈਕਮੇਲ ਕੀਤਾ, ਕਦੇ ਇਹ ਆਪਦੇ ਆਪਣੇ ਦਰਖਾਸਤ ਦੇ ਪਰ ਆਪਣੇ ਜਿਹੜੇ ਹੈਗੇ ਆ, ਤੁਹਾਨੂੰ ਦਿਖਾ ਦਿੰਦਾ ਮੈਂ ਜੀ, ਆ ਪਰਫੋਰਮੇ ਜਿਹੜੀ ਦਰਖਾਸਤ ਦਿੱਤੀ ਸੀ ਉਹਦਾ ਪਰਫੋਰਮਾ ਜੀ, ਇਹ ਅੱਜ ਭੇਜਿਆ ਹੋਇਆ ਉਹਦੇ ਫੋਨ ਤੋਂ, ਆਪਦੇ ਲੱਕੀ ਦੇ ਨੰਬਰ ਤੋਂ ਜੀ, ਇਹ ਭੇਜਦਾ ਰਿਹਾ, ਠੀਕ ਆ, ਕਦੇ ਆਧਾਰ ਕਾਰਡ ਭੇਜਦਾ ਰਿਹਾ ਕੁੜੀ ਦਾ, ਇਹ ਕਹਿੰਦਾ ਸੀਗਾ ਵੀ ਮੈਂ ਕੁੜੀ ਨੂੰ ਜਾਣਦਾ ਹੀ ਤੱਕ ਨਹੀਂ, ਠੀਕ ਆ ਜੀ। ਅਤੇ ਆਹ ਫਿਰ ਪਰਫੋਰਮਾ ਕਿਉਂ
ਮੇਰਾ ਕੋਈ ਇੰਨਾ ਲੈਵਲ ਨਹੀਂ ਹੈਗਾ, ਮੈਂ ਜਸਟ ਇੱਕ ਇੱਕ ਸਿੰਗਰ ਹੈਗਾ, ਚਲੋ ਮੈਂ ਉਹਦਾ ਨਾਂ ਨਹੀਂ ਲੈਣਾ, ਮੈਨੂੰ ਜਸਟ ਮਿਲਿਆ ਇਹਨੂੰ ਇੱਕ ਵਾਰ ਲਾਈਫ ਦੇ ਵਿੱਚ, ਮੈਂ ਉੱਥੇ ਲਾਂਟੇ ਬੈਠਾ ਸੀਗਾ ਅਤੇ ਇਹ ਉੱਥੋਂ ਦੇਖ ਕੇ ਮੈਨੂੰ ਆ ਗਿਆ ਵੀ ਇਹ ਸਿੰਗਰ ਨਾਲ ਬੈਠਾ ਵੀ ਮੈਂ ਥੋੜ੍ਹਾ ਜਿਹਾ ਹੱਥ ਹੁੱਥ ਮਿਲਾ ਲਾਂ। ਉੱਥੇ ਜਸਟ ਇਹਨੂੰ ਮੈਂ ਲਾਈਫ 'ਚ ਇੱਕ ਵਾਰ ਜ਼ਰੂਰ ਮਿਲਿਆ, ਉਹ ਤੋਂ ਬਾਅਦ ਮੈਨੂੰ ਕਦੇ ਨਾ ਮਿਲਿਆ ਨਾ ਕੋਈ ਲੈਣਾ ਦੇਣਾ, ਝੂਠੇ ਐਲੀਗੇਸ਼ਨ ਨੇ ਮੇਰੀ ਆਪਣੇ ਇੰਟਰਵਿਊ 'ਚ ਉੱਦਾਂ ਹੀ ਲਾਤੇ, ਮੈਂ ਜੀ ਆਪਣੇ ਮੈਨੂੰ ਕਹਿੰਦਾ ਰਿਹਾ ਵੀ ਇਹ ਤਾਂ ਕੁੜੀ ਨਾਲ ਹੋਟਲ 'ਚ ਜਾਂਦਾ ਰਿਹਾ, ਇਹ ਹੈ ਉਹ, ਮੈਂ ਇੱਦਾਂ ਦਾ ਕੰਮ ਕਦੇ ਵੀ ਨਹੀਂ ਕੀਤਾ। ਕੋਈ ਇੱਕ ਪ੍ਰੂਫ ਦਿਖਾ ਦਿਉ ਮੈਨੂੰ ਹੋਟਲ ਦਾ, ਕੋਈ ਬਿੱਲ ਦਾ, ਜਸਟ ਝੂਠੇ ਐਲੀਗੇਸ਼ਨ ਲਾਇਆ। ਤਾਂ ਹੁਣ ਲੜਕੀ ਨੇ ਵੀ ਦੱਸ ਹੀ ਦੇਣਾ, ਉੱਥੇ ਪੁੱਛ ਗਿੱਛ ਹੋ ਰਹੀ ਆ, ਥਾਣੇ ਬਿਠਾਈ ਹੋਈ ਆ, ਠੀਕ ਹੈ ਜੀ, ਤੁਸੀਂ ਵੀ ਪੁੱਛ ਲਿਓ, ਬਾਈਟ ਲਿਓ ਵੀ ਦੱਸੋ ਭਾਈ ਬਿੱਲ ਦਿਖਾਓ ਵੀ ਬਿੱਲ ਦੱਸੋ ਕਿੱਥੇ ਆ। ਇਹ ਸਭ ਜਸਟ ਇੱਕ ਮੈਨੂੰ ਬਦਨਾਮ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ, ਉਹ ਨਹੀਂ ਹੋ ਸਕਿਆ, ਦੂਜੀ ਐਫ ਆਈ ਆਰ ਹੋ ਗਈ। ਪਰ ਮੈਂ ਪਰਮਾਤਮਾ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਅਤੇ ਮੈਂ ਨਾਲੇ ਸੀ ਪੀ ਸਾਹਿਬ ਦਾ, ਆਪਣੇ ਸਰਦਾਰ ਮਨਦੀਪ ਸਿੰਘ ਸਿੱਧੂ ਜੀ ਦਾ, ਲੁਧਿਆਣੇ ਦੇ ਸੀ ਪੀ ਸਾਹਿਬ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਵੀ ਮਤਲਬ ਔਨ ਮੈਰਿਟ ਦੇ ਬਿਹਾਫ 'ਤੇ ਇਹ ਪਰਚਾ ਦਰਜ ਕੀਤਾ। ਅਤੇ ਨਾਲੇ ਮੈਂ ਸ਼ੁਭਮਾ ਅਗਰਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਏ ਡੀ ਸੀ ਪੀ 3 ਜੀ ਦਾ, ਅਤੇ ਨਾਲੇ ਮੈਂ SHO ਮੌਲਟਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਕਾਰਵਾਈ ਕਰਕੇ ਮੌਕੇ 'ਤੇ ਕੁੜੀ ਨੂੰ ਅਰੈਸਟ ਕਰਕੇ ਵੀ ਉਹਨੂੰ ਹਵਾਲਾਤ ਦਿਖਾਈ। ਪਰ ਜੇ ਤੁਹਾਡੇ ਦੇ ਉੱਪਰ ਬਲੈਕਮੇਲਿੰਗ ਹੁੰਦੀ ਆ, ਤੁਹਾਨੂੰ ਹਰਾਸਮੈਂਟ ਕੀਤੀ ਜਾਂਦੀ ਆ, ਇੱਦਾਂ ਹੀ ਹੋਰ ਲੋਕਾਂ ਨੂੰ ਵੀ ਕੀਤੀ ਜਾਂਦੀ ਹੋਊਗੀ? ਕੁੜੀ ਦਾ ਜਸਟ ਮੋਹਰਾ ਬਣਾਇਆ ਇਹਨਾਂ ਨੇ, ਬਲੈਕਮੇਲਿੰਗ ਤਾਂ ਇਹ ਕਰਦੇ ਸੀਗੇ, ਇਹ ਪੈਸੇ ਤਾਂ ਇਹਨਾਂ ਨੇ ਲੈਣੇ ਸੀ। ਕੁੜੀ ਨੇ ਦੱਸਿਆ ਤਾਂ ਹੈਗਾ ਜੀ ਪਿਛਲੇ ਇੰਟਰਵਿਊਆਂ ਦੇ ਵਿੱਚ, ਤੁਸੀਂ ਸਾਰੀਆਂ ਕੱਢ ਕੇ ਦੇਖ ਲਓ, ਉਹ ਗੱਲ ਫਿਰ ਕਰਦੇ ਕਰਦੇ ਲੰਬੀ ਹੋ ਜਾਣੀ ਆ। ਇਹ ਤਾਂ ਜਸਟ ਮੇਰੇ ਨਾਲ ਲੱਕੀ ਸੰਧੂ, ਇੱਕ ਰਤਨਵੀਰ, ਇੱਕ ਮੁੰਡਾ ਯਾਦਵਿੰਦਰ ਚਾਂਦੀ, ਅਤੇ ਇੱਕ ਮੁੰਡਾ ਸੁੱਖਾ ਜਿੰਮ ਵਾਲਾ, ਹੁਣ ਸਾਰੀ ਪੜਤਾਲ ਕਰ ਰਹੇ ਆ, ਮਤਲਬ ਆਪਣੇ ACP ਸਾਹਿਬ ਬੈਠੇ ਹੀ ਨੇ, ਅਤੇ ਉਹ ਕਰ ਰਹੇ ਆ, ਉਹਨਾਂ ਨੇ ਕਰ ਲੈਣਾ ਸਾਰਾ ਕੁਛ, ਜੋ ਆਊਗਾ ਸਾਹਮਣੇ ਆਈ ਜਾਣਾ ਸਾਰਿਆਂ ਦੇ। ਕੀ ਮੰਗ ਕੀ ਕਰਨਾ ਚਾਹੁੰਦੇ ਹੋ ਹੁਣ ਤੁਸੀਂ? ਕੀ ਮੈਸੇਜ? ਮੈਂ ਤਾਂ ਮੰਗ ਇਹ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਇਹ ਗੈਂਗਸਟਰ ਹੈਗੇ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਮੈਨੂੰ CP ਸਾਹਿਬ ਦਾ ਬਹੁਤ ਬਹੁਤ ਜ਼ਿਆਦਾ ਭਰੋਸਾ ਵਾ ਵੀ ਇਹ ਬਹੁਤ ਜ਼ਿਆਦਾ ਇਮਾਨਦਾਰ ਅਫਸਰ ਨੇ, ਇਹ ਠੋਕ ਕੇ ਮਤਲਬ ਕਾਰਵਾਈ ਕਰਨਗੇ ਇਹਨਾਂ 'ਤੇ, ਅਤੇ ਇਹਨਾਂ ਨੂੰ ਦੱਸਣਗੇ ਵੀ ਕਾਰਵਾਈ ਕਿਹਨੂੰ ਕਹਿੰਦੇ ਆ। ਹਾਂ, ਮੈਨੂੰ ਪੂਰਾ ਭਰੋਸਾ ਪੁਲਿਸ 'ਤੇ, ਲੁਧਿਆਣਾ ਪੁਲਿਸ 'ਤੇ। ਪਰ ਮੋਹਾਲੀ ਦੇ ਇੱਕ SP ਸਾਹਿਬ ਨੇ ਤਾਂ ਜਮ੍ਹਾਂ ਹੀ 13ਵੀਂ ਕਰਤੀ ਸੀ ਮੇਰੇ ਨਾਲ, ਜਗਜੀਤ ਸਿੰਘ ਜੱਲਾ ਸਾਹਿਬ ਨੇ, ਉਹ ਪੈਸੇ ਲੈ ਕੇ ਇੱਕ ਵਾਰ ਇਹਨਾਂ ਨੂੰ ਇਨਕੁਆਇਰੀ 'ਚੋਂ ਲੱਕੀ ਸੰਧੂ ਨੂੰ ਕੱਢ ਗਏ ਸੀ। ਹੁਣ ਪਰ ਉੱਥੇ ਵੀ ਦੋਸ਼ੀ ਹੋ ਗਿਆ ਜੀ, ਉਹ ਮੈਂ ਸੈੱਟ ਜਿਹੜੀ ਸੀਗੀ ਮੈਂ ਸੈੱਟ ਬਣਵਾ ਲਈ ਸੀ ਫਤਿਹਗੜ੍ਹ SSP ਨੂੰ, ਉੱਥੇ ਵੀ ਉਹਨਾਂ ਨੇ ਦੋਸ਼ੀ ਕਰਤਾ ਉਹ ਪਰਚੇ ਦੇ ਵਿੱਚ, ਜਿਹੜਾ FIR ਨੰਬਰ 268 ਦੇ ਵਿੱਚ, ਇਹ FIR ਲੁਧਿਆਣੇ ਵਾਲੀ, ਇਹਦਾ ਨੰਬਰ FIR ਨੰਬਰ 53 ਹੈਗਾ, ਅਤੇ ਇਹ ਅਲੱਗ FIR ਹੁਣ ਨਵੀਂ ਹੋਈ ਹੈ। ਹਾਂਜੀ ਹਾਂਜੀ, ਜੇ ਮੈਂ ਗਲਤ ਹੁੰਦਾ FIR ਮੇਰੇ 'ਤੇ ਨਾ ਹੁੰਦੀ, FIR ਇਹਨਾਂ ਦੀ ਦੂਜੀ ਕਿਉਂ ਹੋ ਗਈ, ਕੁੜੀ ਦੁਆਰਾ ਕਿਉਂ ਅਰੈਸਟ ਹੋ ਗਈ? ਹੁਣ ਲੱਕੀ ਸੰਧੂ ਆਪਣੇ ਪਰਸੋਂ ਕਿਉਂ ਭੱਜੇ ਲਾਂਟੇ, ਦੂਜੇ ਸੱਚਾ ਸੀਗਾ ਆਉਂਦਾ, ਅਲਾਂਟੇ ਮਾਲ ਦੇ ਬਾਹਰੋਂ ਭੱਜਿਆ, ਇਹ ਕਿਉਂ ਭੱਜਿਆ ਪੁਲਿਸ ਨੂੰ ਦੇਖ ਕੇ? ਜੇ ਸੱਚਾ ਸੀਗਾ ਖੜਦਾ, ਕਿਉਂ ਭੱਜਿਆ? ਪਰ ਜਿੱਥੇ ਕਿਹਾ ਜਾਂਦਾ ਕਿ ਉਹਨਾਂ ਦੇ ਕੋਲ ਤੇ ਮਤਲਬ ਪ੍ਰੋਪਰਟੀਜ਼ ਹੈਗੀਆਂ ਨੇ, ਉਹਨਾਂ ਦੇ ਕੋਲ ਜਸਨੀਤ ਦੇ ਕੋਲ ਵੀ ਕੁਛ, ਕਿੰਨੇ ਕੁ ਲੱਖ ਦੀ ਗੱਡੀ ਦੱਸੀ ਜਾ ਰਹੀ ਹੈ, 70-75 ਲੱਖ ਦੀ ਗੱਡੀ ਦੱਸੀ ਜਾ ਰਹੀ ਹੈ। ਸੱਚ ਦਿਖਾਉਣਾ, ਮੈਂ ਆਹ ਵੀ ਕਢਾ ਕੇ ਲਿਆਇਆ ਜਸਨੀਤ ਦਾ, ਤੁਹਾਨੂੰ ਪਹਿਲਾਂ ਲੱਕੀ ਸੰਧੂ ਦਾ ਤਾਂ ਮੈਂ ਦੱਸ ਹੀ ਚੁੱਕਿਆ ਵੀ 90 ਲੱਖ ਰੁਪਈਆ ਦਾ ਢਾਬੇ 'ਤੇ ਲੋਨ ਖੜਾ ਵਾ, ਇੱਕ ਇਹਦੇ ਕੋਲ ਘਰ ਆ, ਇੱਕ ਇਹਦੇ ਕੋਲ 100 ਗਜ਼ ਇੱਦਾਂ ਤਾਂ ਜਿਹਨੂੰ ਇਹ ਆਪਣਾ ਫਾਰਮ ਹਾਊਸ ਕਹਿੰਦਾ ਲੱਕੀ ਸੰਧੂ, ਇੱਕ ਇਹਦੇ ਕੋਲ ਫਾਰਮ ਹਾਊਸ ਆ, ਹੋਰ ਇਹ ਕੋਲ 3ਕਿੱਲਾ ਜ਼ਮੀਨ ਦਾ, ਮੈਨੂੰ ਫਰਜ਼ ਦਿਖਾ ਦੇਵੇ ਆਪਦੇ ਆਪ ਨੂੰ, ਇਹ ਕਹਿੰਦਾ ਵੀ ਮੈਂ ਸਰਦਾਰ ਹਾਂ, ਇਹ ਜਸਨੀਤ ਦਾ ਰਿਕਾਰਡ ਆ ਜੀ ਇਹ ਲੜਕੀ ਦਾ, ਇਹ ਤੁਹਾਨੂੰ ਦਿਖਾਉਣਾ, ਇਹਦੇ ਕੋਲ 3 ਬਿਘੇ ਜ਼ਮੀਨ ਆ ਜੀ, ਇਹਦੀ ਫਰਜ਼ ਲੈ ਕੇ ਆਏ ਹਾਂ, 8 ਲੱਖ ਰੁਪਈਆ ਲੋਨ ਖੜਾ ਵਾ, ਇਹ ਸਾਰਾ ਐਂ ਬਲੈਕਮੇਲਿੰਗ ਨਾਲ ਹੀ ਕੰਮ ਚੱਲਦਾ। ਇੱਕ ਮਿੰਟ ਜੀ, ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ ਆਹ ਜਸਨੀਤ ਕੌਰ ਦਾ ਰਿਕਾਰਡ ਆ ਸਾਰਾ, ਆਹ ਉਹਦੀ ਆਪਣੇ ਫਰਜ਼ ਆ, 3 ਬਿਘੇ ਜ਼ਮੀਨ ਇਹਨਾਂ ਕੋਲ, ਠੀਕ ਹੈ, ਅਤੇ ਆਹ 7,32,000 ਦੇ ਕਰੀਬ ਆਹ ਲੋਨ ਖੜਾ ਵਾ ਜੀ। ਅਤੇ ਇਹ ਦੱਸੋ, ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਇਹ ਤੁਸੀਂ ਕਹਿੰਦੇ ਹੋ BMW ਗੱਡੀ, 7,32,000 ਰੁਪਈਏ, 8 ਲੱਖ ਦੇ ਕਰੀਬ ਲੋਨ ਤਾਂ ਮੁੜਿਆ ਨਹੀਂ ਜਾ ਰਿਹਾ BMW, ਤੁਸੀਂ ਹੁਣ ਦੱਸ ਦਿਓ ਵੀ ਇਹ ਬਲੈਕਮੇਲ ਕਰਕੇ ਲਈ ਹੋਣੀ ਹੈ ਕਿਸੇ ਨਾ ਕਿਸੇ ਨੂੰ, ਅਤੇ ਨਾਲੇ ਜਿੰਨੀਆਂ ਕੁ ਮੇਰੇ ਕੋਲ ਇਹਨਾਂ ਦੇ ਆਪਣੇ ਆ ਚੁੱਕੇ ਆ ਰਿਕਾਰਡਿੰਗਸ, ਵੀਡੀਓਜ਼ ਵਗੈਰਾ ਹੋਰ ਮੁੰਡਿਆਂ ਨੂੰ ਜਿਨ੍ਹਾਂ ਨੂੰ ਬਲੈਕਮੇਲ ਕੀਤਾ ਇਹਨਾਂ ਨੇ, ਉਹ ਮੇਰੇ ਕੋਲ ਸਾਰਾ ਫੋਨ ਦੇ ਵਿੱਚ ਰਿਕਾਰਡ ਹੈਗਾ, ਉਹ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਚਲਾਇਓ ਜ਼ਰੂਰ ਨਾਲ। ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿੱਦਾਂ ਤੁਸੀਂ ਬਲੈਕਮੇਲ ਹੋਏ ਹੋ ਕੋਈ ਹੋਰ ਨਾ ਹੋਵੇ? ਮੈਂ ਤਾਂ ਇਹੀ ਚਾਹੁੰਦਾ ਵਾਂ ਜੀ, ਹਾਂ ਮਤਲਬ ਵੀ ਮੈਂ ਤਾਂ ਸਾਹਮਣੇ ਆਇਆ ਨਹੀਂ, ਮੇਰਾ ਆਉਣ ਦਾ ਮਕਸਦ ਇਹੀ ਸੀਗਾ ਵੀ ਇਹੋ ਜਿਹੇ ਜਿਹੜੇ ਹੈਗੇ ਆ ਬਲੈਕਮੇਲਰਸ ਨੇ ਵੀ ਇਹਨਾਂ ਤੋਂ ਬਚੋ, ਵੀ ਜਿਹੜੇ ਲੋਕਾਂ ਦੇ ਆਪਣੇ ਚੰਗੇ ਘਰਾਂ ਦੇ ਕਾਕਿਆਂ ਦਾ ਟਰੈਪ ਲਾਉਂਦੇ ਨੇ ਵੀ ਉਹਨਾਂ ਤੋਂ ਬਚੋ, ਵੀ ਇਹੀ ਮੈਂ ਕਹਿਣਾ ਚਾਹੁੰਦਾ ਵਾਂ ਵੀ ਇਹ ਲੋਕ ਵੀ ਇਹਨਾਂ ਨੇ ਕਈਆਂ ਨੂੰ, ਇੱਕ ਸੱਚ ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਇਸ ਗੈਂਗ ਨੇ ਜਿਨ੍ਹਾਂ ਨੂੰ ਬਲੈਕਮੇਲ ਕੀਤਾ ਵਾ, ਵੀ ਤੁਸੀਂ ਵੀ ਮੇਰੇ ਨਾਲ ਸੰਪਰਕ ਕਰੋ, ਵੀ ਤੁਹਾਨੂੰ ਪੂਰਾ ਐਨ ਇਨਸਾਫ ਮਿਲੂਗਾ, ਠੀਕ ਆ ਜੀ, ਮੇਰੇ ਨਾਲ ਇਨਸਾਫ ਕਰਿਓ। ਦੇਖੋ ਮੈਂ ਪੁਲਿਸ, ਲੁਧਿਆਣਾ ਪੁਲਿਸ ਨੇ ਮੇਰਾ ਪੂਰਾ ਸਾਥ ਦਿੱਤਾ, ਇਹਨਾਂ ਨੇ ਪੂਰਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕੀਤਾ ਵਾ। ਮੋਹਾਲੀ ਦਾ ਮੈਨੂੰ ਨਹੀਂ ਪਤਾ, ਮੋਹਾਲੀ 'ਚ ਬਹੁਤ ਕੁਛ ਚੱਲਦਾ, ਠੀਕ ਆ ਜੀ, ਉੱਥੇ ਕਈ ਅਫਸਰ ਬੈਠੇ ਆ, ਮੇਰੇ ਨਾਲ ਮੈਨੂੰ ਪਤਾ ਮੇਰੇ ਨਾਲ ਕੀ ਹੋਈ ਆ ਉੱਥੇ, 6 ਮਹੀਨੇ ਹੋ ਗਏ ਮੈਨੂੰ ਖੱਜਲ ਮੈਂ ਪੂਰਾ ਹੋਇਆ।
ਮਿਲਣ 'ਚ ਦੇਰੀ ਹੋ ਗਈ, ਪਰ ਇੱਥੇ ਆ ਦੇਖੋ ਕਿੰਨਾ ਸੀ ਪੀ ਸਾਹਿਬ ਲੱਗਿਆ ਇੱਥੇ। ਸੀ ਪੀ ਸਾਹਿਬ ਬੜੇ ਇਮਾਨਦਾਰ ਅਫਸਰ ਨੇ, ਇਹਨਾਂ ਨੇ ਦੇਖ ਲਓ ਚਲੋ ਟਾਈਮ ਜ਼ਰੂਰ ਲੱਗ ਗਿਆ, ਮਹੀਨਾ ਡੇਢ ਮਹੀਨਾ ਲੱਗ ਗਿਆ, ਪਰ ਇਨਸਾਫ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਕਰਤਾ ਇਹਨਾਂ ਨੇ ਲੁਧਿਆਣਾ ਪੁਲਿਸ ਨੇ। ਸੋ ਇਹ ਸੀ ਸਾਡੇ ਨਾਲ ਗੁਰਵੀਰ ਗਰਚਾ ਜੀ, ਅਤੇ ਜਿਨ੍ਹਾਂ ਵੱਲੋਂ ਸਾਰੀਆਂ ਦੱਸਿਆ ਗਿਆ ਕਿ ਕਿਸ ਤਰੀਕੇ ਬਲੈਕਮੇਲ ਕੀਤਾ ਜਾਂਦਾ ਅਤੇ ਕਿਸ ਤਰੀਕੇ ਟਰੈਪ ਦੇ ਵਿੱਚ ਉਹਨਾਂ ਦੇ ਆਉਂਦੇ ਨੇ। ਦੱਸਿਆ ਜਾ ਰਿਹਾ ਕਿ ਜਸਨੀਤ ਕੌਰ ਆ ਜਿਹੜੀ ਉਹ ਖੁਦ ਨਹੀਂ ਹੈ, ਉਹਦੇ ਪਿੱਛੇ ਕਈਆਂ ਦਾ ਹੱਥ ਹੈ ਅਤੇ ਕਈ ਕਾਂਗਰਸੀ ਆਗੂ ਵੀ ਨੇ ਐਸੇ ਜਿਹੜੇ ਸਾਹਮਣੇ ਆ ਰਹੇ ਨੇ ਵਿੱਚ, ਜਿਨ੍ਹਾਂ ਦਾ ਹੱਥ ਹੈ ਇਸ ਬਲੈਕਮੇਲਿੰਗ ਦੇ ਵਿੱਚ। ਦੱਸਿਆ ਜਾ ਰਿਹਾ ਕਿ ਗਰੋਹ ਬਣਾ ਕੇ, ਇੱਕ ਗੈਂਗ ਬਣਾ ਕੇ ਲੋਕਾਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ, ਅਤੇ ਕਿੱਥੇ ਨਾ ਕਿੱਥੇ ਤੁਸੀਂ ਵੀ ਇਸ ਗੈਂਗ ਦੇ ਵਿੱਚ ਨਾ ਫਸ ਜਾਓ, ਤਾਂ ਇਹੀ ਮੈਸੇਜ ਇਹ ਵੀ ਦੇ ਰਹੇ ਨੇ। ਬਾਕੀ ਜਿਹੜੀ ਅੱਗੇ ਦੀ ਕਾਰਵਾਈ ਹੈ ਉਹ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ, ਅਤੇ ਜੋ ਸਾਹਮਣੇ ਆਉਂਦਾ ਉਹ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕੈਮਰਾਮੈਨ ਰੋਹਨ ਦੇ ਨਾਲ ਮੈਂ ਸੁਜਲ ਤਮਲ, ਲੁਧਿਆਣਾ ਟਾਈਮਸ।